ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਤੁਸੀਂ ਸਾਰਿਆਂ ਨੇ ਬਹੁਤ ਹੀ ਵਧੀਆ ਹੋਵੋਗੇ। ਸ਼ੁਰੂ ਕਰਨ ਲੱਗਿਆ ਆਪਣਾ ਅੱਜ ਦਾ ਵਲੋਗ। ਸੋ ਜੀ, ਟਾਈਮ ਜਿਹੜਾ ਹੋ ਚੁੱਕਾ 7:00, ਅਤੇ ਅੱਜ ਜਿਹੜਾ ਗਾ ਮੌਸਮ ਆ ਜਿਹੜਾ ਥੋੜ੍ਹਾ ਜਿਹਾ ਖਤਰਨਾਕ ਹੈਗਾ, ਮਤਲਬ ਕਿ ਧੁੰਦ ਹੈਗੀ। ਅਤੇ ਤੁਸੀਂ ਸੋਚਦੇ ਹੋਗੇ ਵੀ ਇਹਨਾਂ ਨੂੰ ਤਾਂ ਕੱਲ੍ਹ ਉੱਥੇ ਟੰਗਿਆ ਪਿਆ ਸੀਗਾ, ਪਰ ਆਪਾਂ ਖਹਿੜਾ ਨਹੀਂ ਛੱਡਦੇ ਇਹਦਾ। ਆਹ ਸਿਆਲ ਤਾਂ ਨਹੀਂ ਛੱਡਦੇ, ਅਗਲੇ ਸਿਆਲਾਂ 'ਚ ਕੀ ਕਹਿਣਾ ਗਾ, ਕਿਉਂਕਿ ਕੰਮ ਤਾਂ ਤੁਹਾਨੂੰ ਪਤਾ ਯਾਰ ਇਹੋ ਜਿਹੇ ਆਉਂਦੇ ਹੈਗੇ ਗੋਹੇ ਕਹੇ 'ਚ, ਪਸ਼ੂਆਂ ਵਾਲੇ ਕੰਮ 'ਚ। ਬਾਕੀ ਅੱਜ ਅਸੀਂ ਥੋੜ੍ਹੇ ਜ਼ਿਆਦਾ ਸੁਨੇਹਾ ਤਾਂ ਉੱਠੇ ਹਾਂ ਕਿਉਂਕਿ ਅੱਜ ਅਸੀਂ ਜਾਣਾ ਗਾ ਮੈਰਿਜ 'ਤੇ। ਮੈਰਿਜ ਕਿਸ ਦੀ ਏ ਉਹ ਵੀ ਤੁਹਾਨੂੰ ਦੱਸਾਂਗੇ। ਉਹ ਤੋਂ ਪਹਿਲਾਂ ਸਾਰੇ ਪਸ਼ੂਆਂ ਡੰਗਰਾਂ ਦਾ ਕੰਮ ਕਾਰ ਨਿਬੇੜ ਦੇਈਏ, ਅਤੇ ਫਿਰ ਦੱਸਦੇ ਹਾਂ ਕਿਸ ਦੀ ਮੈਰਿਜ ਆ ਅਤੇ ਕਦੋਂ ਕੁ ਜਾਣਾ ਗਾ। ਚਲੋ ਬੰਦ ਕਰਾਂ ਨਿਆਣਾ, ਇਹ ਕਿਹੜਾ ਚੋਣਾਂ ਸੌਖਾ, ਖੋਲੀਆਂ ਦੁੱਧ ਪੀਣਾ ਸੌਖਾ ਹੀ ਕਿਤੇ, ਤੜਕੇ 5 ਜਣਿਆਂ ਨੂੰ ਫਾਹੇ ਟੰਗੀ ਰੱਖਦੀਆਂ। ਰੰਗ ਤਾਂ ਲੱਗੇ ਹੋਏ ਆ, 2 ਮਿੰਟ ਤਾਂ ਗਾਲੋ ਗਾਲੀ ਹੋਈ ਜਾਈ ਆ ਵੀ ਤੂੰ ਐਂ ਕਰਤਾ, ਵੀ ਤੂੰ ਉਹ ਕਰਤਾ, ਵੀ ਗਾਂ ਹਿੱਲ ਗਈ ਸਾਡੇ ਸਿਰ 'ਚ ਪੈਰ ਧਰ ਦੂਗੀ, ਸਾਡੇ ਬਾਲਟੀ 'ਚ ਪੈਰ ਧਰ ਦੂਗੀ। ਪਰ 10-15 ਮਿੰਟਾਂ ਬਾਅਦ ਜਦੋਂ ਚੋਚਾ ਲਈਦਾ ਫਿਰ ਮਾਹੌਲ ਸ਼ਾਂਤ ਹੋ ਜਾਂਦਾ। ਨਿਆਣਾ ਨੀ ਪਾਉਣਾ ਪੈਂਦਾ, ਜਰਸੀ ਵੀ ਇੱਕ ਜਿਵੇਂ ਆਹ ਅਮਰੀਕਨ ਆ, ਉਹ ਜਰਸੀ ਆ, ਉਹ ਵੀ ਨਸਲ ਹੀ ਹੈਗੀ ਇੱਕ, ਉਹ ਹੁੰਦੀ ਆ ਖਾਸੀ ਆ ਰੰਗ ਨੀ ਜਿਹੜੀ ਆਪਣੀ, ਉਹ ਬੱਚੀ ਆ ਉਹ ਜਿਹਾ ਰੰਗ ਹੁੰਦਾ ਹੈ ਅਮਰੀਕਨਾਂ ਨੂੰ, ਵੱਡੇ ਵੱਡੇ ਹੁੰਦੇ ਆ। ਉਹ ਸਾਹੀਵਾਲ ਤਾਂ ਹੋਰ ਹੁੰਦੀ ਆ ਮੰਮੀ, ਸਾਹੀਵਾਲ ਤਾਂ ਦੇਸੀ ਗਾਂ ਹੁੰਦੀ ਆ, ਹਾਂ ਉਹ ਜਿਹੜੀ ਜਰਸੀ ਆ ਉਹ ਬਾਹਰਲੀ ਨਸਲ ਆ, ਉਹ ਗਰਮੀ ਨੀ ਮੰਨਦੀਆਂ ਜਰਸੀ ਆ ਜਿਹੜੀ, ਹਾਂ ਜਿਹੜੀ ਜਰਸੀ ਗਾਂ ਆ ਉਹ ਗਰਮੀ ਨੀ ਮੰਨਦੀ। ਹੁਣ ਧੁੱਪ ਤਾਂ ਪਰ ਜਿਵੇਂ ਮਰਜ਼ੀ ਤੋਰੀ ਫਿਰੋ, ਕੋਈ ਚੱਕਰ ਨਹੀਂ। ਆਹ ਤਾਂ ਲੱਗ ਜਾਂਦੀਆਂ ਹੌਂਕਣ, ਐਂ ਕਰਦੀਆਂ ਗਰਮੀਆਂ 'ਚ ਹੌਂਕੀਆਂ, ਆਪੇ ਨੇ ਫੌਗਰ ਲੱਗੇ ਹੋਏ ਆ ਤਾਂ ਨੀ ਹੌਂਕੀਆਂ ਐਤਕੀ। ਦਾਣਾ ਵੇਖ ਕੇ ਤਾਂ ਹੋਰ ਵੀ ਛੇਤੀ ਹਿੱਲੂਗੀ ਇਹ। ਲਓ ਵੀ ਧਾਰ ਆਪਣੀ ਬਸ ਕੱਢੀ ਜਾਣ ਵਾਲੀ ਆ, ਐਂ ਕਸ ਕਰਦੀ ਹੈਗੀ ਕਿਤੇ ਵਾਲੀ ਪੂਛ ਮਾਰਦੀ ਆ ਸਿਰ 'ਤੇ। ਇਹ ਕਰਤਾ ਉਹੀ ਕੰਮ, ਬਚ ਗਿਆ ਬਚ ਗਿਆ ਬਚ ਗਿਆ। ਦੋ ਦਿਨ ਤਾਂ ਬੜੀ ਰੱਬ ਨੇ ਵੀ ਸ਼ਰਮ ਮੰਨੀ ਸੀਗੀ ਹੈ, ਅਤੇ ਅੱਜ ਫਿਰ ਉਹੀ ਹਾਲ ਕਰਤਾ, ਅੱਜ ਫਿਰ ਬਸ਼ਰਮ ਹੋ ਗਿਆ। ਸੋ ਵੈਸੇ ਤਾਂ ਉੱਤੇ ਤਾਂ ਮੈਨੂੰ ਲੱਗਦਾ ਮੌਸਮ ਸਾਫ਼ ਹੀ ਹੈਗਾ, ਸੋ ਧੁੰਦ ਥੱਲੇ ਥੱਲੇ ਹੀ ਆ, ਪਰ ਚਲੋ ਕੋਈ ਗੱਲ ਨਹੀਂ, ਧੁੰਦ ਹੈਗੀ ਤਾਂ ਸੂਰਜ ਵੀ ਇੱਕ ਦਿਨ ਜ਼ਰੂਰ ਨਿਕਲੂਗਾ। ਇਹੀ ਆਸ 'ਤੇ ਬਸ ਅਸੀਂ ਤੁਰੇ ਫਿਰਦੇ ਹਾਂ ਮੋਟੇ ਕੱਪੜੇ ਪਾ ਕੇ, ਅਤੇ ਕੱਲ੍ਹ ਤਾਂ ਵਧੀਆ ਧੁੱਪ ਲਾਤੀ ਸੀਗੀ, ਅੱਜ ਵੀ ਲਾ ਦੇ 10-11 ਵਜੇ ਤੋਂ ਬਾਅਦ ਤਾਂ ਚੰਗੀ ਗੱਲ ਹੈਗੀ, ਕਿਉਂਕਿ ਵਿਆਹ 'ਤੇ ਜਾਣਾ ਗਾ, ਫਿਰ ਜੇ ਆਹ ਹਾਲ ਜਾ ਰਿਹਾ ਫਿਰ ਸ਼ਾਮ ਨੂੰ ਵੀ ਧੁੰਦ 6-6 ਡਿੱਗੂਗੀ, ਫਿਰ ਉੱਧਰੋਂ ਵੀ ਜਲਦੀ ਜਲਦੀ 'ਚ ਭੱਜਣਾ ਪੈਣਾ ਗਾ ਹੈ ਨਾ। ਸੋ ਇਹ ਕਾਰਨ ਆ ਗਏ, ਅਤੇ ਹੁਣ ਤੁਹਾਨੂੰ ਦੱਸਦੇ ਹਾਂ ਵਿਆਹ ਕਿਹਦਾ ਗਾ। ਵਿਆਹ ਨਾ ਬਈ ਆਪਣੀ ਵੀਰਪਾਲ ਰੀਆਂ ਦੀ ਨਾ ਸਹੇਲੀ ਸੀਗੀ ਕੁੜੀ, ਮਤਲਬ ਸਹੇਲੀ ਨਹੀਂ, ਇਕੱਠੀਆਂ ਪੜ੍ਹਦੀਆਂ ਸੀਗੀਆਂ ਇਹ 11ਵੀਂ 12ਵੀਂ ਤੱਕ। ਖੁਸ਼ੀ ਉਹ ਤੁਸੀਂ ਦੇਖਿਆ ਵੀ ਹੋਊਗਾ ਨਾ, ਵੀਰਪਾਲ ਰੀਆਂ ਜਿਹਦੀਆਂ ਮੁੰਡੇ ਦਾ ਨਿੰਮ ਨਹੀਂ ਬੰਨਿਆ ਸੀਗਾ ਗੰਗਾ ਸੀਗੀਆਂ ਨਾ, ਸੋ ਅੰਕਲ ਆਂਟੀ ਵਰਗੇ ਆਪਣੇ ਘਰ ਆਉਂਦੇ ਰਹਿੰਦੇ ਆ। ਉਹ ਫਿਰ ਨਾ ਚਲੋ ਕਈ ਹੁੰਦੇ ਰਿਸ਼ਤੇ ਵੀ ਰਿਸ਼ਤੇਦਾਰੀ ਤੋਂ ਬਿਨਾਂ ਹੀ ਰਿਸ਼ਤੇ ਬਣ ਜਾਂਦੇ ਆ, ਠੀਕ ਆ, ਕੋਈ ਰਿਸ਼ਤੇਦਾਰੀ ਨਹੀਂ ਸੀਗੀ। ਫਿਰ ਉਹਨਾਂ ਨਾਲ ਚਲੋ ਹੌਲੀ ਹੌਲੀ ਇੱਦਾਂ ਉਹਨੇ ਬਾਹਰ ਬੂਹਰ ਜਾਣਾ ਸੀਗਾ, ਉਹ ਆਪਣੇ ਉੱਥੇ ਆ ਸਰੀ ਆ ਮਿਲਣਾ ਖਾਣੀ ਬ੍ਰਿਟਿਸ਼ ਕੋਲੰਬੀਆ, ਅਤੇ ਬਸ ਉਹ ਤੋਂ ਬਾਅਦ ਆਉਣ ਜਾਣ ਹੀ ਇੰਨਾ ਬਣ ਗਿਆ ਸਾਰੇ ਪਰਿਵਾਰ ਨਾਲ ਵੀ ਹੁਣ ਬਹੁਤ ਜ਼ਿਆਦਾ ਵਰਤੀ ਦਾ ਰਿਸ਼ਤੇਦਾਰਾਂ ਵਾਂਗੂ ਹੀ। ਸੋ ਠੀਕ ਆ, ਅਤੇ ਉਹ ਵੀਰਪਾਲ ਰੀਆਂ ਵਿਆਹਾਂ ਕਾ ਸ਼ਾਦੀਆਂ 'ਚ ਗਈਆਂ, ਅਤੇ ਉਹ ਨਾ ਖੁਸ਼ੀ ਦੇ ਮਾਮੇ ਦੇ ਮੁੰਡੇ ਦਾ ਵਿਆਹ ਹੈਗਾ, ਸੋ ਉਹਨਾਂ ਦਾ ਇਨਵੀਟੇਸ਼ਨ ਆਇਆ ਸੀਗਾ। ਸੋ ਪਹਿਲਾਂ ਤਾਂ ਸਾਡਾ ਜਾ ਅੱਜ ਸੀਗਾ ਛੋਟੀ ਮਾਤਾ ਨੂੰ ਦਵਾਈ ਦਵਾਉਣ ਜਾਣਾ ਸੀ, ਉੱਧਰ ਦਾ ਪਲੈਨ ਸੀਗਾ, ਫਿਰ ਵਿਆਹ ਦਾ ਕੈਂਸਲ ਹੀ ਸੀਗਾ। ਪਰ ਸ਼ਾਮ ਨੂੰ ਫਿਰ ਅੰਕਲ ਦਾ ਫੋਨ ਆ ਗਿਆ ਵੀ ਤੜਕੇ ਜ਼ਰੂਰ ਆਉਣਾ ਹੀ ਆਉਣਾ ਗਾ।
ਸੋ ਫਿਰ ਤਾਂ ਕਰਕੇ ਜਾਵਾਂਗੇ। ਅਤੇ ਫਿਰ ਦਿਮਾਗ 'ਚ ਮੇਰੇ ਗੱਲ ਆਇਆ ਵੀ ਮੈਂ ਕਹਿਣ ਲਈ ਗੱਡੀ ਘਰੇ ਵਿਹਲੀ ਖੜੀ ਆ, ਸੋ ਉਹ ਚੱਕ ਲਿਆਵਾਂਗੇ। ਅਤੇ ਕਿਉਂਕਿ ਮਾਤਾ ਨੂੰ ਦਵਾਈ ਦਵਾਉਣ ਫਿਰ ਵੇਖ ਲਾਂਗੇ, ਡੈਡੀ ਚੱਲ ਜਾਣਗੇ। ਸੋ ਤਾਂ ਕਰਕੇ ਹੁਣ ਮੈਂ ਸੈਰ ਸੂਰ ਕਰਿਆ ਵਾਂ, ਸੈਰ ਕਰਨ ਤੋਂ ਬਾਅਦ ਜਾਊਂਗਾ, ਫਿਰ ਨਹਾ ਧੋ ਕੇ 10-11 ਵਜਦੇ ਨੂੰ ਨਿਕਲਾਂਗੇ ਵਿਆਹ ਵਾਸਤੇ। ਇੱਕ ਵਿਆਹ ਨੇੜੇ ਵੀ ਨਹੀਂ ਗਾ, ਵਿਆਹ ਹੈ ਵੀ ਦੂਰ ਆ, ਅਬੋਹਰ ਆ, ਅਬੋਹਰ ਜਾਣਾ ਗਾ ਵਿਆਹ। ਸੋ ਚਲੋ ਚੱਲਦੇ ਹਾਂ ਫਿਰ, ਸ਼ਾਇਦ ਖਾੜਾ ਗਾ, ਪਤਾ ਨਹੀਂ ਅੱਜ ਕਾਹਦਾ ਗਾ, ਰਾਮ ਉਹਦਾ ਹਾਏ ਰੱਬਾ ਰਾਮ ਲੀਲਾ ਗਈ ਨਾ, ਪਤਾ ਚੱਲਿਆ ਗਾ ਲਾਭ ਹੀਰ ਇਹਦਾ, ਅਤੇ ਪਤਾ ਨਹੀਂ ਹੈਗਾ ਬਲਕਾਰ ਦੀ ਕਿਲੇ, ਦੋਵਾਂ 'ਚ ਇੱਕ ਦਾ ਖਾੜਾ ਗਾ। ਸੋ ਚੱਲਾਂਗੇ, ਨੱਚਾਂਗੇ, ਖੇਡਾਂਗੇ, ਗਾਵਾਂਗੇ, ਖਾਵਾਂਗੇ, ਪੀਵਾਂਗੇ, ਐਸ਼ ਕਰਾਂਗੇ। ਪਰ ਜਾ ਕੌਣ ਕੌਣ ਰਹੇ ਹਾਂ, ਮੈਂ ਬੱਬੂ ਅਤੇ ਪੀਤੇ ਹੀ ਜਾ ਰਹੇ ਹਾਂਗੇ, ਕਿਉਂਕਿ ਮੰਮੀ ਵਰਗਾ ਤਾਂ, ਮੰਮੀ ਅਤੇ ਦਵਿੰਦਰ ਦਾ ਫਿਰ ਔਖਾ ਹੋ ਜਾਂਦਾ, ਤੁਹਾਨੂੰ ਪਤਾ ਦਵਿੰਦਰ ਨੂੰ ਤਾਂ ਸਰਦੇ ਨੂੰ ਲੈ ਕੇ ਜਾਈਦਾ ਗਾ ਕਿਤੇ ਗੱਡੀ ਗੁੱਡੀ 'ਤੇ, ਵੀ ਜਿੰਨਾ ਘੱਟ ਤੋਂ ਘੱਟ ਗੱਡੀ ਟਰੈਵਲ ਹੋ ਸਕੇ ਉਨਾ ਹੀ ਚੰਗਾ ਗਾ, ਠੀਕ ਆ। ਅਤੇ ਫਿਰ ਵੱਡੀ ਮੰਮੀ ਵੀ ਘਰ ਚਾਹੀਦੀ ਹੈਗੀ, ਜੇ ਛੋਟੀ ਮੰਮੀ ਨੂੰ ਦਵਾਈ ਦਵਾਉਣ ਜਾਣਾ ਹੋਇਆ ਫਿਰ ਡੈਡੀ ਅਤੇ ਛੋਟੀ ਮਾਤਾ ਜਾਣਗੇ। ਸੋ ਤਾਂ ਕਰਕੇ ਫਿਰ ਆਪਾਂ 3 ਜਣੇ ਚੱਲਾਂਗੇ, ਅਤੇ ਬਾਕੀ ਕਰ ਲਈਏ ਸੈਰ, ਫਿਰ ਸੈਰ ਕਰਕੇ ਆ ਕੇ ਗੱਡੀ ਫੜਨ ਚੱਲਦੇ ਹਾਂ ਮੈਂ ਅੱਗੇ ਘਰੋਂ। ਇੱਧਰ ਆਪਣਾ ਮੋਟਰਸਾਈਕਲ ਹੋ ਰਿਹਾ ਜੀ ਵਾਰਮ ਅਪ, ਅਤੇ ਆਪਾਂ ਪੀ ਰਹੇ ਹਾਂ ਚਾਹ ਦਾ ਤੱਤੀ ਤੱਤੀ ਦਾ ਕੱਪ ਭਰ ਕੇ, ਕਿਉਂਕਿ ਮੈਂ ਕਿਹਾ ਜਾਵਾਂਗੇ ਰਾਹ 'ਚ ਠੰਡ ਲੱਗੂਗੀ ਹੈ ਨਾ, ਸੋ ਚਾਹ ਪਾਣੀ ਪੀ ਕੇ ਚੱਲੇ, ਕਿਉਂਕਿ ਤੁਹਾਨੂੰ ਪਤਾ ਅੱਧਾ ਪੌਣਾ ਘੰਟਾ ਲੱਗ ਜਾਣਾ ਆਉਣ ਜਾਣ 'ਚ। ਅੱਜ ਤਾਂ ਹਵਾ ਵੀ ਬੜੀ ਯਾਰ ਚੱਲੀ ਜਾਂਦੀ ਆ, ਧੂਏ ਜਿਹੇ ਨੂੰ ਤਾਂ ਹੀ ਨਹੀਂ ਉੱਠਣ ਦਿੰਦੀ, ਥੱਲੇ ਨੱਪੀ ਫਿਰਦੀ ਆ, ਠੰਡ ਅੱਜ ਕਾਫੀ ਰਹਿਣ ਵਾਲੀ ਆ, ਤੜਕੇ ਤੋਂ ਪ੍ਰਡਿਕਸ਼ਨ ਹੋ ਜਾਂਦੀ ਹੈਗੀ, ਥੋੜ੍ਹੀ ਜਿਹੀ ਪ੍ਰਡਿਕਸ਼ਨ ਆਪਾਂ ਵੀ ਕਰ ਲਈ ਦੀ ਆ, ਥੋੜ੍ਹੀ ਜਿਹੀ ਆਪਣਾ ਬਾਈ ਬੋ ਵੀ ਕਰ ਦਿੰਦਾ ਗਾ ਵੀ ਅੱਜ ਸੂਰਜ ਨਿਕਲੂਗਾ ਜਾਂ ਨਹੀਂ ਨਿਕਲੂਗਾ। ਅਤੇ ਬਾਕੀ ਬੱਬੂ ਪੀਤੇ ਰੰਗਾਂ ਨੂੰ ਵੀ ਕਹਿ ਦੇਗੇ ਵੀ ਉੱਠ ਖੜੋ, ਕੰਮ ਕੁੰਮ ਨਿਬੇੜ ਲਓ, ਫਿਰ ਜਾਣਾ ਵੀ ਹੈਗਾ ਕਿ ਨਹੀਂ, 10-11 ਵਜੇ ਚੱਲਾਂਗੇ। ਪੀਤੇ, ਉਹ ਪੀਤੇ, ਪੀਤੇ ਇੱਧਰ, ਓਏ ਜਾਣਾ ਨੀ ਹੈ, ਉਹ ਪੀਤੇ ਗੱਲ ਸੁਣੋ, ਇੱਧਰ ਝਾਕ, ਉੱਠਦੀਆਂ ਨੀ ਯਾਰ, ਬੜੀ ਸ਼ਰਮ ਲੱਗਦੀ ਹੈਗੀ। ਚਲੋ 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 ਉੱਠੋ, 8:30 ਤਾਂ ਹੋ ਗਿਆ ਯਾਰ, ਫਿਰ ਜਾਵਾਂਗੇ ਕਿਹੜੇ ਵੇਲੇ, ਮਾੜੇ ਗੱਪ ਛੜੱਪ ਵੀ ਸਿੱਟਣੇ ਪੈਂਦੇ ਆ, ਐਂ ਨਹੀਂ ਉੱਠਦੀਆਂ। ਤੇ ਜਿਹੜਾ ਕੰਮ ਕਾਰ ਕਰਨਾ ਉਹ ਜੇ ਸੁੱਤੇ ਪੈਣ ਠੱਗੇ ਨਾ, ਤੇ ਫਿਰ ਆਪਾਂ ਉੱਠਦੇ ਹੀ ਨੀ ਗੇ ਹਨਾ, ਬੱਬੂ ਠੰਡ ਲੱਗਦੀ ਆ, ਇਹਦਾ ਤੈਨੂੰ ਮੈਂ ਕਾਬਲ ਬਣਾ ਰਿਹਾ, ਤੂੰ ਗਾਂ ਨੂੰ ਸਰੀ ਜਾਣਾ, ਬੀਸੀ ਸਰੀ ਤਾਂ ਠੰਡ ਪੈਂਦੀ ਹੈ ਕਿ ਨਹੀਂ ਬਈ, ਉੱਥੇ ਤਾਂ ਬਰਫ਼ ਪੈਂਦੀ ਹੈਗੀ, ਮੈਂ ਕਿਹਾ ਪਰ ਮਾੜਾ ਠੰਡੇ ਦੇ ਆਦੀ ਤਾਂ ਹੋਣਾ ਚਾਹੀਦਾ ਬੰਦੇ ਨੂੰ, ਉੱਥੇ ਮੇਰੇ ਲੀੜੇ ਕੱਪੜੇ ਰਾਤ ਨੂੰ ਮੋਟੇ ਪਾ ਕੇ ਪੈ ਜਾ ਕਰੂਗੀ, ਤੇ ਉਹ ਉੱਠ ਕੇ ਕੰਮ ਹੀ ਲੱਗ ਜਾ ਕਰੂਗੀ। ਅੱਛਾ ਚਲੋ ਬਈ ਉੱਠੋ, ਕਰਾਂ ਦਵਾ ਦਵਾ, ਮੈਂ ਚੱਲਿਆਂਗਾ ਮੈਂ ਅੱਗੇ ਘਰੇ ਗੱਡੀ ਫੜਨ, ਮੇਰੇ ਆਉਂਦੀ ਨੂੰ ਉੱਠ ਕਢੂੰਗਾ, ਹੈਂ ਉੱਚੀ ਜ਼ੋਰ ਸੇ ਬੋਲੋ, ਜੈ ਮਾਤਾ ਜੀ ਨਾ ਕਹਿ ਦਿਓ। ਲਓ ਵੀ ਫਿਰ ਹੋ ਗਿਆ, ਪੂਰੇ ਟੈਨ ਸ਼ੈਨ ਫੌਜੀਆਂ ਨੂੰ ਹਥਿਆਰ ਚੱਕ ਲਿਆ, ਕੋਟ ਕਾਟ ਪਾ ਲਏ ਹੈਗੇ, ਨਾਲ ਆਪਣੇ ਚੱਕ ਲਏ ਗਲਵਜ਼ ਵਗੈਰਾ। ਸੋ ਤੁਹਾਨੂੰ ਪਤਾ ਗਾ ਠੰਡ 'ਚ ਤਾਂ ਜਿੰਨਾ ਵੀ ਆਪਣੇ ਤੋਂ ਬਚਾਅ ਹੋ ਸਕਦਾ ਵੱਧ ਤੋਂ ਵੱਧ ਰੱਖਿਆ ਜਾਵੇ, ਕਿਉਂਕਿ ਜਾਂ ਆਉਂਦੀ ਠੰਡ ਮਾਰਦੀ ਹੈ ਜਾਂ ਜਾਂਦੀ ਠੰਡ ਮਾਰਦੀ ਹੈ, ਅਤੇ ਹੁਣ ਜਾਣ ਦਾ ਇਹਦਾ ਟਾਈਮ ਹੋ ਚੁੱਕਿਆ, ਅਤੇ ਕਿਸੇ ਵੀ ਵੇਲੇ ਨਿਸ਼ਾਨਾ ਮਾਰ ਸਕਦੀ ਹੈ, ਮਾਰ ਸਕਦੀ ਆ। ਸੋ ਚਲੋ ਮੋਟਰਸਾਈਕਲ ਵੀ ਵਾਰਮ ਆਪਾਂ ਨਿਕਲ ਗਏ, ਫਿਰ ਆਪਾਂ ਵੀ ਮੈਂ ਕੇ ਘਰ ਕੋਲ ਪਹੁੰਚ ਗਏ ਹੈਗੇ, ਅਤੇ ਚੱਲਦੇ ਹਾਂ ਅੰਕਲ ਤੋਂ ਗੱਡੀ ਕਢਵਾਉਂਦੇ, ਵਾਰਮ ਅਪ ਕਰਦੇ ਹਾਂ, ਖੇਡਦੇ ਹਾਂ, ਅਤੇ ਠੰਡ ਅਤੇ ਤਰੇਲ ਇੰਨੀ ਹੈਗੀ, ਮੇਰੇ ਮੂੰਹ ਤੋਂ ਤੁਹਾਨੂੰ ਪਤਾ ਲੱਗ ਹੀ ਰਿਹਾ, ਮਸ਼ੀਨਾਂ 'ਤੇ ਚੱਲਣੀ ਪਈ ਆ, ਆਟੋ ਸਾਰੇ ਹੋ ਗਏ ਹੈਗੇ। ਸੋ ਆਹ ਵੀ ਹੋ ਗਿਆ, ਆਹ ਵੀ ਚਲੋ ਕੋਈ ਗੱਲ ਨਹੀਂ, ਫਾਇਦਾ ਤਾਂ ਹੋ ਗਿਆ, ਗੱਡੀ ਲੈ ਕੇ ਆਰਾਮ ਕੱਢ ਕੇ ਚੱਲਾਂਗੇ।
ਜਿੰਨੀ ਕੁ ਠੰਡਾ ਲੱਗੀ ਹੈਗੀ ਆਉਂਦਿਆਂ ਨੂੰ ਉਨੀ ਕੀ ਗਰਮੈਸ਼ ਕਰ ਦੇਣੀ ਆਪਾਂ। ਸੋ ਚਲੋ ਤਾਂ ਧੁੰਦ ਚ ਘਰ ਦਿਸਦਾ ਨੀ ਪਰ ਉਹ ਸਾਹਮਣੇ ਘਰ ਆ। ਗੱਡੀ ਚੱਕ ਲਈ ਆ, ਗੱਡੀ ਚੱਕ ਕੇ ਨਿਕਲ ਪਿਆ, ਹੀਟਰ ਛੱਡ ਲਿਆ, ਹੁਣ ਨਜ਼ਾਰਾ ਜਾਇਆ ਮਾੜਾ ਜਿਹਾ ਹੱਥ ਪੈਰ ਠੰਡੇ ਹੋਏ ਹੈਗੇ, ਨਹੀਂ ਤਾਂ ਨਾ ਉਹ ਤਰੇਲ ਜੀ ਨਾਲ ਲੱਗ ਲੱਗ ਕੇ। ਸੋ ਲੋਅਰ ਲਾਰ ਵੀ ਗਿੱਲੀ ਹੋ ਗਈ ਸੀਗੀ, ਨਾਲੇ ਮੈਂ ਇੱਕ ਘਰੇ ਪਏ ਸੀਗੇ ਭਾਂਡੇ ਆਪਣੇ। ਸੋ ਕਈ ਵਾਰੀ ਕੋਈ ਆਉਂਦੇ ਜਾਂਦੇ ਹਨਾ, ਸੋ ਤੁਹਾਨੂੰ ਪਤਾ ਬਾਟਲਰ ਸਿਸਟਮ, ਜਿਹੜਾ ਬਾਟਲਰ ਹੁੰਦਾ ਕਿ ਬਾਲਟਰ ਸਿਸਟਮ, ਉਹ ਆਪਣਾ ਚੱਲਦਾ ਰਹਿੰਦਾ ਹੈਗਾ। ਮੈਂ ਉਹਨਾਂ ਨਾਲ ਕਈ ਵਾਰੀ ਕੋਈ ਚੀਜ਼ ਇੱਧਰੋਂ ਲੈ ਆਉਂਦੀ ਉੱਧਰੋਂ ਫੜਾਤੀ ਹਨਾ, ਸੋ ਉਹਦੇ ਕਰਕੇ ਭਾਂਡੇ ਪਏ ਸੀ, ਨਾਲੇ ਮਾਤਾ ਨੇ ਉਹ ਫੜਾਤੇ ਆ। ਅਤੇ ਬਾਕੀ ਹੁਣ ਚੱਲਦੇ ਹਾਂ, ਚੱਲ ਕੇ ਪੱਠੇ ਪੁੱਠੇ ਰਲਾ ਕੇ ਉਹ ਤੋਂ ਬਾਅਦ ਨਹਾ ਧੋ ਕੇ ਤਿਆਰ ਹੋ ਕੇ ਮਿਲਾਂ ਜਦੋਂ ਰੈਡੀ ਹੋਏ ਜਾਣ ਦੇ ਲਈ। ਜੇ ਇਹਨਾਂ ਨੂੰ ਆਪਾਂ ਠਾਉਣ ਲੱਗ ਜਾਈਏ ਨਾ ਤੜਕੇ ਕਹਿਣਗਾ ਹਜੇ ਕਿ ਉਠਾਈ ਜਾਂਦਾ, ਹਜੇ ਤਾਂ ਟਾਈਮ ਹੀ ਕੁਛ ਨਹੀਂ ਹੋਇਆ। ਅਤੇ ਹੁਣ ਬਈ 12 ਵੱਜ ਗਏ ਆ, ਹਜੇ ਕਿੱਥੇ ਆ ਬੋਰ ਪਿਆ ਗਾ, ਅਤੇ 12 ਇੱਥੇ ਵੱਜ ਗਏ, 1:30 ਡੇਢ ਪੌਣੇ 2 ਸਾਨੂੰ ਜਾਂਦੇ ਨੂੰ ਵੱਜ ਜਾਣਗੇ, 4 ਵੱਜਦੇ ਨੂੰ ਉੱਥੋਂ ਮੁੜਨਾ ਹੋਊਗਾ। ਕੀ ਵਿਆਹ ਇੰਜੋਏ ਕਰਾਂਗੇ, 11:30 12 1 ਵੱਜ ਜੂਗਾ। ਮੈਂ ਤਾਂ ਹੀ ਤੁਹਾਨੂੰ ਕਹਿਣਾ ਹੁੰਦਾ ਵੀ ਟਾਈਮ ਨਾਲ ਆਪਦਾ ਉੱਠਿਆ ਹੋਵੇ, ਬੰਦੇ ਨੇ ਕੰਮ ਨਿਬੇੜਿਆ ਹੋਵੇ, ਟਾਈਮ ਨਾਲ ਜਾਓ ਅਤੇ ਟਾਈਮ ਨਾਲ ਆਓ। 1 ਧੁੰਦ ਹੀ ਨਹੀਂ ਜ਼ਿਆਦਾ ਹੈਗੀ, ਤਿਆਰ ਆ ਹਜੇ ਤਾਂ ਤੂੰ ਘਸਾਈ ਜਾਂਦੀ ਆ। ਨੌ ਪਾਲਸ਼ ਕੀ ਕਰੀਮ ਜੀ, ਚਲੋ ਹੁਣ ਇੱਥੇ ਨਾ ਰਜਾਈ ਮਾੜੀ ਜੀ ਕਿ ਤੂੰ ਇੰਨੀ ਕੁ ਇੰਨੀ ਕੁ ਰਜਾਈ ਪਾਸੇ ਹੋ ਗਈ ਨਾ, ਹਾਏ ਠੰਡ ਲੱਗ ਗਈ, ਮਰ ਗਈਆਂ ਸੀ, ਉਹ ਫਲਾਨਾ ਹੋ ਗਿਆ, ਧਮਕਾਨਾ ਹੋ ਗਿਆ। ਤੇ ਹੁਣ ਦੇਖੋ, ਹੁਣ ਮੰਮੀ ਹੋਰੀਆਂ ਕਹਿੰਦੀਆਂ ਪਾ ਲਓ ਕੋਟ, ਨਾ ਠੰਡ ਤਾਂ ਹੈ ਹੀ ਨਹੀਂ ਬਾਹਰ ਹੈ ਓਏ, ਹੁਣ ਕਾਹਤੋਂ ਕਹਿਣਗੇ ਠੰਡ ਤਾਂ ਹੈ ਹੀ ਨਹੀਂ ਬਾਹਰ। ਟੋਪੀ ਟਾਪੀ ਲੈ ਕੇ ਚੱਲੋ ਸਿਰ ਤੇ, ਬਿਮਾਰ ਹੋ ਜਾਊਂਗਾ ਐਵੇਂ ਕਿ ਨਹੀਂ ਕਿ ਨਹੀਂ। ਦਵਿੰਦਰ ਸਮਾਨ ਚੱਕੀ ਖੜੀ ਆ ਵੀ ਸਾਰਿਆਂ ਨੂੰ ਤੋਰਦਿਆਂ, ਮੈਂ ਕਾਰਡ ਕੂਡ ਚੱਕੀ ਖੜੀ। ਤੈਨੂੰ ਮੈਂ ਕੀ ਕਹਿਣਾ, ਟੋਪੀ ਲੈ ਸਿਰ ਤੇ, ਬਿਮਾਰ ਹੋ ਜਾਏਗੀ, ਠੰਡ ਹੈਗੀ ਆ। ਮੇਰੀ ਗੱਲ ਸੁਣੋ, ਮੰਮੀ ਕਰੀ ਜਾਂਦੀ ਇੱਕ ਨਾਲ ਲੜਦਾ ਦੂਜਾ ਹਟਾ ਦਿਆ ਕਰੋ, ਅਸੀਂ ਲੜਦੇ ਹੀ ਨਹੀਂ। ਹਾਂ ਬਾਬੂ ਤੂੰ ਬੈਠਣਾ ਅੱਜ, ਲੜਾਈ ਨਾ ਹੋਵੇ। ਚਲੋ ਚੰਗਾ, ਖਾਣਾ ਖੁਣਾ ਹੋਇਆ ਤਾਂ ਦੱਸ ਦਿਓ, ਪੈਕ ਕਰਾ ਲਿਆਵਾਂਗੇ। ਤੂੰ ਮੰਮੀ ਬਾਹਰ ਚ ਜਾ ਕੇ ਖੜਨਾ, ਤੂੰ ਮੱਥੇ ਨਹੀਂ ਲੱਗਣਾ ਸਾਡੇ। ਬਾਬੂ ਜੁੱਤੇ ਕਿੱਥੇ ਆ? ਨਹੀਂ ਬਈ ਮੈਨੂੰ ਫੜਾ ਦੇ ਪਹਿਲਾਂ, ਮੈਂ ਜੁੱਤੀਆਂ ਪਾ ਲੈਣੀ ਆ। ਓ ਮਗਰ ਨੂੰ ਜਾ, ਤੂੰ ਤਾਂ ਨਾ ਕਿ ਮੈਨੂੰ ਸੈੱਟ ਵੀ ਨਹੀਂ ਆਉਣ ਦਿੰਦਾ, ਮੇਰੀ ਤਾਂ ਬੇਇੱਜ਼ਤੀ ਦੇ ਰਹੀ ਹੈ। ਹੁਣ ਆਪਾਂ ਲੱਗਿਆ ਨਿਕਲਣ, ਟਾਈਮ ਹੋ ਚੁੱਕਿਆ 11:31, ਵੇਖਦੇ ਕਿੰਨੇ ਵਜੇ ਪਹੁੰਚਦੇ ਆ। ਮੰਮੀ ਕਹਿੰਦੀ ਮੈਂ ਮੱਥੇ ਲੱਗਣਾ ਹੁੰਦਾ ਨਾ, ਤਾਂ ਕਰਕੇ ਅਸੀਂ ਮੰਮੀ ਨੂੰ ਖਿਲਾਰ ਦਿੰਦੇ ਮੂਰੇ। ਇਹ ਕਹਿੰਦੀ ਜੇ ਮੈਂ ਤੁਹਾਡੇ ਮੱਥੇ ਲੱਗਣਾ ਕੰਮ ਵਧੀਆ। ਹਾਂ ਠੀਕ ਹੈ, ਓਕੇ ਬਾਏ। ਓਕੇ ਬਾਏ। ਤੇ ਲਓ ਵੀ ਹੁਣ ਆਪਾਂ ਨਿਕਲ ਪਿਆਂਗੇ, ਤੇ ਗਾਣੇ ਗੁਣੇ ਛੱਡਦੇ ਆ ਗੱਡੀ 'ਚ, ਤੇ ਫਿਰ ਮਿਲਦੇ ਆ, ਹੋਰ ਮਿਲਦੇ ਆ ਫਿਰ ਵਿਆਹ ਤੇ ਚੱਲ ਕੇ ਸਿੱਧਾ ਮੇਨ ਗੇਟ ਤੇ ਮਿਲਾਂਗੇ, ਜਿੱਥੇ ਸਵਾਗਤ ਜਿਹਾ ਨੀ ਕਰਦੇ ਹੁੰਦੇ ਕਾਲੇ ਜੇ ਬੱਤੇ ਲਈ ਖੜੇ ਹੁੰਦੇ ਹੈਗੇ। ਠੀਕ ਆ ਬਈ, ਬੱਤੇ ਦਾ ਵਿਆਹ ਤੇ ਬਰਾਤ ਤਾਂ ਪਹੁੰਚ ਗਈ, ਬਰਾਤ ਤਾਂ ਪਹੁੰਚ ਗਈ ਬਈ। ਫਿਰੋਜ਼ਪੁਰੋਂ ਤੁਰ ਕੇ ਉਹਨਾਂ ਨੇ ਬੋਹਰ ਆ ਕੇ ਆਨੰਦ ਕਾਰਜ ਕਰਾ ਕੇ ਅਰਦਾਸ ਕਰਾ ਕੇ ਪਹੁੰਚ ਗਏ ਅੰਦਰ। ਪਰ ਵਧੀਆ ਇਹ ਚੀਜ਼, ਫੇਰ ਹੀ ਖਾਣਾ, ਕੋਈ ਲਾਹ ਵੀ ਦੇਣ ਜਾਂ ਬਲਕਾਰ ਵੀ ਦੇਣ, 2-4 ਲੱਖ ਦਿੱਤਾ ਹੈਗਾ, ਫੇਰ ਹੀ ਸਵਾਦ ਆਊਗਾ ਵੀ ਚੰਗੀ ਤਰ੍ਹਾਂ ਨਾਲ ਸੰਘ ਤਾਂ ਪੜਵਾਉਣ ਹੈ। ਉਹੀ ਤਾਂ ਗੱਲ ਆ, ਸੰਘ ਵੀ ਚੰਗੀ ਤਰ੍ਹਾਂ ਪੜਵਾਉਣ ਵਿਚਾਰਿਆਂ ਦਾ। ਪਰ ਬਾਈ ਰੰਗ ਬੰਨ ਦੇਣਗੇ ਜੇ ਲਾਹ ਵੀ ਰਾਵਾ ਚਾਹੇ ਨਖੀਲਾ, ਨਜ਼ਾਰਾ ਆਜੂ ਗਾੜਾ। ਪਤਾ ਨਹੀਂ ਕਨਫਰਮ ਨਹੀਂ ਹੈਗਾ ਵੀ ਹੈ ਕੌਣ, ਬਟ ਹੈ ਪਰ ਹੈ 2 ਆ, 1 ਰਿਸੈਪਸ਼ਨ ਤੇ ਆ ਪਰਸੋਂ, ਮਤਲਬ ਹੈ ਦੋਨੇ ਕਰਾਏ ਆ, ਬਲਕਾਰ ਨਖੀਲਾ ਲਾਹ ਵੀ ਰਾ, ਹੁਣ ਐ ਨਹੀਂ ਪਤਾ ਰਿਸੈਪਸ਼ਨ ਤੇ ਕਿਹੜਾ ਤੇ ਅੱਜ ਕਿਹੜਾ ਹੈਗਾ ਜਾਣ ਵਾਲੇ ਦਿਨ। ਚਲੋ ਨਿਕਲ ਗਏ ਫਟਾਫਟ ਫਿਰ। ਲਓ ਵੀ ਪੈਸੇ ਨੇੜੇ ਪਹੁੰਚਣ ਵਾਲੇ ਆ, ਸਾਰੇ ਜਣੇ ਆਪਦਾ ਆਪਦਾ ਉੱਠ ਖੜੋ, ਪੈਰ ਪੂਰ ਜਗਾ ਲਓ। ਕਹਿੰਦੀ ਪੈਰ ਸੁੱਤਾ ਪਿਆ, ਮੈਂ ਪੈਰ ਦੇ ਮਾਰ ਲੱਥਾਂ ਨੂੰ ਉੱਠ, ਹੁਣ ਆ ਜਾ, ਮੱਛੀ ਵਾਲੀਆਂ ਪਲੇਟਾਂ ਆਪਾਂ ਉਡੀਕ ਰਹੀਆਂ ਨੇ। ਪੀਤੇ ਨੂੰ ਮੈਂ ਰਾਜ ਪੁੱਛਿਆ, ਮੈਂ ਉਹ ਖਾਣੇ ਹੈਗੇ ਆਪਣੇ ਕੀ ਕਹਿੰਦੇ ਉਹਨੂੰ, ਛੋਲੇ ਭਟੂਰੇ। ਕਹਿੰਦੀ ਨਾ ਮੱਛੀ ਖਾਵਾਂਗੇ। ਮੈਂ ਕੱਲੀ ਨੀ ਤਾਂ ਨਹੀਂ ਗਿਆ, ਬੱਬੂ ਨੇ ਵੀ ਕਿਹਾ ਸੀ ਤੇ ਅਗਲਾ ਵਿਆਹ ਵੈਸ਼ਨੂੰ ਹੈ। ਫੇਰ ਵੈਸ਼ਨੂੰ ਤਾਂ ਹੁੰਦਾ ਹੀ ਨੀ, ਪੈਕ ਚੱਲੀ ਜਾਂਦੇ ਜੀ, ਤਾਂ ਫੇਰ ਚਲੋ ਬਸ ਵੀ 10 ਕਿਲੋਮੀਟਰ ਰਹਿ ਗਿਆ ਤੇ ਪਹੁੰਚਦੇ ਆ ਪੈਲਸ, ਮਿਲਦੇ ਆ ਅੰਕਲ ਹਰਗਿਆਂ ਨੂੰ ਜਾ ਕੇ। ਪੀਤੇ ਨੇ ਗੱਲ ਕਰੀ ਜਾਣਾ, ਕਿੱਥੇ ਆ ਕਿੱਥੇ ਆ, ਆ ਸੀਗਾ
ਪਹਿਲਾਂ ਪਿਆ ਬਾਈ ਜਦੋਂ ਆਪਾਂ 1 ਵਜੇ ਪਹੁੰਚਿਆਂਗੇ, ਨਹੀਂ ਤਾਂ ਆਪਾਂ ਦਾ ਟਾਈਮ ਨਾਲ ਹੀ ਵੱਜਦੇਆਂਗੇ, ਆਪਾਂ ਨੇ ਇੰਨਾ ਲੇਟ ਵੇਟ ਹੁੰਦੇ ਹੁੰਦੇ। ਪਾਰਕਿੰਗ ਤਾਂ ਬਥੇਰੀ ਆ ਵੀ, ਤੇ ਪਾਰਕਿੰਗ ਦੀ ਕੀ ਗੱਲ ਕਰਦੀ ਐ, ਪਾਰਕਿੰਗ ਦੀਆਂ ਤਾਂ ਲਿਆ ਦੇਆਂਗੇ ਹਨੇਰੀਆਂ। ਇੱਧਰ ਹੈ ਨੀ ਕੋਈ ਜਗ੍ਹਾ ਜੁਗਾ, ਦੇਖਗੇ ਚਲੋ ਇੱਧਰ ਹੀ ਦੇਖ ਲੈਨੇ। ਪਰ ਠੰਡ ਫਿਰ ਲੱਗਦੀ ਹੈ ਕਿ ਨਹੀਂ? ਹੈਂ ਗੱਡੀ ਦਾ ਬਈ ਹੀਟ ਸੀਗੀ ਉੱਥੇ ਤਾਂ ਕਹਿੰਦੇ ਠੰਡ ਕਿੱਥੇ, ਬਾਹਰ ਬਾਹਰ ਨਿਕਲ ਸਾਰੇ ਕਹਿੰਦੇ ਹਾਏ ਠੰਡ, ਠੰਡ ਹੀ ਲੱਗੂਗੀ ਉਰੇ ਤੇ ਮਣੀ ਆਡਰ ਆਉਣਗੇ ਕਿਤੇ, ਠੰਡ ਬਾਹਲੀ ਲੱਗੂ, ਕੋਟ ਤੁਸੀਂ ਵੀ ਨਹੀਂ ਪਾਏ, ਪ੍ਰੋਗਰਾਮ ਵੀ ਸਾਰਾ ਬਾਹਰ ਹੀ ਆ ਖੁੱਲੇ ਚ ਮਾਹੌਲ। ਨਹੀਂ ਪੈਲਸ ਬਹੁਤ ਸੋਹਣਾ ਹਨਾ, ਸਜਾਇਆ ਵੀ ਬਹੁਤ ਸੋਹਣਾ ਹੈਗਾ। ਆਹ ਚੀਜ਼ਾਂ ਨਾ ਹੁਣ ਕੰਪਲਸਰੀ ਹੋਊਗੀਆਂ ਹਰੇਕ ਪੈਲਸ ਦੇ ਵਿੱਚ, ਆ ਫੁੱਲ ਝੜੀਆਂ ਜੀਆਂ ਹਨਾ, ਜੇ ਨਾ ਲੱਗੀਆਂ ਹੋਣ ਨਾ ਇਹ ਫਿਰ ਸੋਹਣਾ ਨਹੀਂ ਲੱਗਦਾ। ਪੈਲਸ ਦੀ ਟੌਰ ਘੱਟ ਬਣਦੀ ਆ, ਜਿਵੇਂ ਸਾਡੀ ਵੀ ਸੋਹਣੇ ਸੋਹਣੇ ਕੱਪੜਿਆਂ ਬਿਨਾਂ ਘੱਟ ਟੌਰ ਬਣਦੀ ਆ, ਉਵੇਂ ਪੈਲਸ ਦੀ ਘੱਟ ਬਣਦੀ ਆ। ਸਭ ਤੋਂ ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਸੋ ਕੌਫੀ ਦੇ ਦੇ ਬਾਈ, ਕੌਫੀ ਰਹਿਣ ਦੇ। ਸੋ ਮੈਂ ਕਿਹਾ ਪਹਿਲਾਂ ਸਾਰਿਆਂ ਨੂੰ ਪੇਟ ਪੂਜਾ ਕਰੀ ਜਾਵੇ, ਬਾਅਦ 'ਚ ਮਿਲ ਦੇਵਾਂਗੇ ਸਾਰਿਆਂ ਨੂੰ ਚੱਲ ਕੇ। ਚਲੋ ਫਿਰ ਤੁਸੀਂ ਵੀ ਦੇਖ ਦੇਖ ਕੇ ਛਕ ਲਓ ਮੱਛੀ। ਪਹਿਲਾ ਰਾਊਂਡ ਆ ਜਿਹੜਾ ਉਹ ਸਮਾਪਤ ਹੋ ਚੁੱਕਿਆ, ਹੁਣ ਚੱਲ ਪਿਆ ਗਾ ਦੂਜਾ ਰਾਊਂਡ। ਦੂਜੇ ਰਾਊਂਡ ਦੇ ਵਿੱਚ ਮੱਛੀ ਆਪਾਂ ਛੱਡ ਦਈਏ, ਮੱਛੀ ਖਾਇਆ ਹੁਣ ਚਿਕਨ ਅਤੇ ਪਨੀਰ ਪਨੂਰ, ਇੱਧਰ ਆਮਲੇਟ ਵਗੈਰਾ ਚੱਲ ਰਹੇ ਹੈਗੇ। ਮੈਂ ਕਿਹਾ ਪਹਿਲਾ ਵਿਆਹ ਜਿਹਦੇ 'ਚ ਮੈਂ ਤੇ ਮਨਿੰਦਰ ਇੰਨਾ ਖਾਈ ਜਾਂਦੀ ਹਾਂ, ਨਹੀਂ ਅਸੀਂ ਖਾਂਦੇ ਨਹੀਂ ਹੁੰਦੇ। ਫਿਰ ਤੇਰੇ ਕੋਲ ਐਤਕੀ ਚਾਬਣ ਵਾਲਾ ਝੋਲਾ ਨਹੀਂ ਨਾ, ਤਾਂ ਕਰਕੇ ਤੁਸੀਂ ਤਾਂ ਅੱਜ ਪਛਾਣ 'ਚ ਨਹੀਂ ਆਉਂਦੇ ਜੀ, ਬੜੇ ਫੁੱਲ ਫੁੱਲ ਲਾਏ ਆ। ਸਤਿ ਸ਼੍ਰੀ ਅਕਾਲ ਜੀ, ਅੱਜ ਤਾਂ ਬੜੇ ਫੁੱਲ ਫੁੱਲ ਲਾਏ ਆ। ਮੈਂ ਕਿਹਾ ਸੱਪ ਕੱਢਤਾ ਇਹਨਾਂ ਨੇ, ਰਸ ਮਲਾਂਗਾ ਕੇਕ ਸ਼ੇਕ ਜੇ ਪਾ ਦਿਓ, ਸਟੋਰੀਆਂ ਦਿਖਾ ਦਿਓ ਸਾਰਿਆਂ ਨੂੰ। ਅੱਜ ਅਸੀਂ ਵਿਆਹ ਤੇ ਗਏ ਆ, ਸੀਜ਼ਨ ਦਾ ਪਹਿਲੇ ਵਿਆਹ ਸਾਡਾ। ਚਾਹ ਪਾਣੀ ਪੀ ਲਿਆ, ਹੁਣ ਹੋ ਗਿਆ ਵਿਹਲੇ, ਹੁਣ ਚੱਲ ਦਿਆਂਗੇ ਤੇ ਰੰਗਾ ਰੰਗ ਪ੍ਰੋਗਰਾਮ ਦਾ ਆਨੰਦ ਆ ਜਿਹੜਾ ਲੁਫਤ ਉਠਾਉਣੇ ਆ, ਨਾਲੇ ਤੁਹਾਨੂੰ ਵੀ ਦਿਖਾਉਣੇ ਆ। ਦੀ ਮੈਨੂੰ ਨਹੀਂ ਠੰਡ ਛਾ ਲੱਗ ਰਹੀ, ਮੱਛੀ ਖਾਧੀ ਹੈ ਨਾ, ਬਾਕੀ ਬਈ ਡੰਡ ਕੜਿੱਕਾ ਵੱਜਦਾ ਗਾ ਕਿ ਠੰਡ ਨਹੀਂ ਲੱਗਦੀ। ਕੋਈ ਗੱਲ ਨਹੀਂ, ਗਾਂਹ ਚੱਲ ਕੇ ਪਤਾ ਲੱਗੂ। ਆਸ਼ਮਣੀ ਹਰਗਣ ਭੱਲ ਕੇ ਫੋਟੋਆਂ ਫੋਟੋਆਂ ਕਰਾ ਗਏ 2 ਚਾਰ ਪਹਿਲਾਂ ਆਪਾਂ। ਲਓ ਵੀ ਬੱਬੂ ਹਰੀਆਂ ਕਰਾ ਰਹੀਆਂ ਫੋਟੋਆਂ, ਅਤੇ ਇੱਥੇ ਵੀ ਆਪਣੀ ਆ ਬਾਈ ਆਸ਼ਮਣੀ ਹਰਗੇ, ਸੋ ਤਾਂ ਕਰਕੇ ਮੈਂ ਕਿਹਾ ਚਲੋ ਕਰਾ ਲਓ, ਹੁਣ ਤਾਂ ਆਪਦੇ ਬੰਦੇ ਹੈਗੇ, ਇੱਥੇ ਕਿਹੜਾ ਬਗਾਨੇ ਹੈਗੇ। ਅਤੇ ਚਲੋ ਹੁਣ ਚੱਲਦੇ ਹਾਂ, ਰੰਗਾ ਰੰਗ ਪ੍ਰੋਗਰਾਮ ਦੇਖਦੇ ਹਾਂ, ਅੱਗੇ ਵੱਲ ਨੂੰ ਵੱਧਦੇ ਹਾਂ ਅਤੇ ਵਿਆਹ ਵਾਲਾ ਮੁੰਡੇ ਅਤੇ ਕੁੜੀ ਨਾਲ ਤੁਹਾਨੂੰ ਮਿਲਾ ਦਈਏ। ਇਹ ਸਤਿੰਦਰ ਆਪਣੇ ਵਿਕਰਮ ਆਪਣੇ ਕੀ ਨਾਂ ਦਾ ਅਰਥ ਦੇ ਮਾਮੇ ਦਾ ਮੁੰਡਾ, ਅਤੇ ਮਾਮੇ ਨੂੰ ਆ, ਅਤੇ ਜਿਨ੍ਹਾਂ ਦੇ ਆਪਾਂ ਵਿਆਹ ਵਾਲੇ ਆਏ ਹਾਂ। ਹੁਣ ਚੱਲਦੇ ਹਾਂ, ਬਹਿੰਦੇ ਹਾਂ ਅਤੇ ਬਲਕਾਰਨ ਖੀਲਾ ਨੇ ਹਰਭਜਨ ਮਾਨ ਦਾ ਖੜਾ ਗਾ, ਅਜੇ ਆਇਆ ਨੀਗਾ, ਜਦੋਂ ਆਊਗਾ ਉਦੋਂ ਦਿਖਾਉਣਾ ਤੁਹਾਨੂੰ ਵੀ ਭਰਾ। ਆਹ ਚੀਜ਼ ਸੋਹਣੀ ਬਣਾਈ ਵੀ ਹੈਗੀ, ਗੇਟ ਗੂਟ ਜੇ। ਬੱਬੂ ਦਾ ਵਿਆਹ ਵੀ ਆਪਾਂ ਇੱਦਾਂ ਹੀ ਕਰਨਾ, ਪੂਰਾ ਸੋਹਣਾ ਧੂਮ ਧੜੱਕੇ ਵਾਲਾ। ਦੋਹਾਂ ਪਰਿਵਾਰਾਂ ਦੇ ਤਮਾਮ ਰਿਸ਼ਤੇਦਾਰ, ਸਾਖ ਸੰਬੰਧੀ, ਮੌਜੂਦ ਮਹਿਮਾਨ, ਖਾਸੋ ਖਾਸ ਸੱਜਣ ਪਿਆਰੇ, ਏਡਾ ਵੱਡਾ ਮੂੰਹ ਆ ਸਾਰਾ ਹੀ ਖਾ ਜਾ ਖਾ ਜਾ, ਛੋਟਾ ਚੱਕ ਲੈਣਾ ਮਸ਼ਰੂਮ ਵਾਲਾ ਖਾ ਲਾ। ਪੀਤੇ ਕਹਿੰਦੀ ਇੱਕ ਵਾਢੇ ਤੋਂ ਲੈ ਕੇ ਸਾਰੀਆਂ ਰੇਹੜੀਆਂ ਤੇ ਜਾ ਕੇ ਆਉਣਾ, ਵੀ ਤੂੰ ਮੰਡੀ ਥੋੜੀ ਫਿਰਦੀ ਆ, ਸਟਾਲਾਂ ਕਹਿਣਾ ਸੀਗਾ। ਲਓ ਬਈ ਛਕ ਲਓ, ਕੀ ਨੇ ਛਕਣੀ, ਛਾਂਪ ਛਾਂਪ, ਸੱਚ ਛਾਂਪ ਕਹੀ ਜਾਂਦਾ ਮੈਂ।
ਨਹੀਂ ਨਹੀਂ ਵੈਸੇ ਅਖਾੜੇ ਦਾ ਇੱਕ ਫਾਇਦਾ ਕਹਿੰਦਾ ਕਾਪੀ ਰਾਈਟ ਆਵੇ ਨਾ ਵਾਸਤਾ ਜੇ ਮਰਜ਼ੀ ਦੱਬੀ ਫਿਰੋ ਦੇ ਸਾਥ ਨੇ ਜੀ ਅੱਜ ਉਮਰਾਂ ਦੇ ਸਾਥ ਜਿਹੜੇ ਬਣੇ ਨੇ ਤੇਰੀ ਮੇਰੀ ਜੋੜੀ
ਕਿਤੇ ਤਾਂ ਸੂਜੀ ਦਾ ਕੜਾਹ ਖਾਊਗੀ ਪੀਤੇ ਆ ਜਾਏ ਸੂਜੀ ਦਾ ਕੜਾਹ ਲੋ ਵੀ ਰੋਟੀ ਬਣ ਛਕ ਲਈ ਹੁਣ ਛਕ ਜਾ ਕੋਈ ਮਿੱਠਾ ਸੱਦਾ ਉਹ ਤੋਂ ਬਾਅਦ ਚੱਲਾਂ ਘਰ ਨੂੰ ਕੀ ਖਾਣਾ ਸੂਜੀ ਦਾ ਕੜਾਹ ਕਿਤੇ ਖਾ ਲਾ ਸੂਜੀ ਦਾ ਕੜਾਹ ਤੇਰੇ ਵਾਸਤੇ ਬਣਵਾਇਆ ਸਪੈਸ਼ਲ ਇਹ ਤਾਂ ਕੋਈ ਨਹੀਂ ਖਾਣਾ ਇੰਨਾ ਇਹ ਤਾਂ ਮੁੱਕਦਾ ਹੀ ਨਹੀਂ ਮੈਂ ਆਈਸਕ੍ਰੀਮ ਖਾਂਦੇ ਹਾਂ ਆਈਸਕ੍ਰੀਮ ਖਾਏਂਗੇ ਹਮ ਤੋ ਕਿਤੇ ਆਈਸਕ੍ਰੀਮ ਖਾਵਾਂਗੇ ਉਹ ਕਿਹੜੀ ਕਿਹੜੀ ਇਸ ਤਾਦ ਹਾਂਜੀ ਟਾਈਮ ਹੋ ਚੁੱਕਿਆ 4:42 ਜਾਣੀ ਕਿ 4:45 ਸੋ ਖਾ ਪੀ ਕੇ ਵਧੀਆ ਮਿਲ ਗਿਲ ਕੇ ਇੰਜੋਏਮੈਂਟ ਕੀਤਾ ਵਿਆਹ ਤੇ ਹੁਣ ਨਿਕਲ ਪਿਆ ਘਰ ਨੂੰ ਪਰ ਜਿਹੜੀ ਗੱਲਬਾਤ ਆਪਾਂ ਨੂੰ ਸਾਰਿਆਂ ਨੂੰ ਵਧੀਆ ਲੱਗੀ ਬਈ ਹਰਭਜਨ ਮਾਨ ਦਾ ਅਖਾੜਾ ਘੈਂਟ ਆ ਪੂਰਾ ਵਧਗਾ ਮਤਲਬ ਕਿ ਨਾ ਐਂ ਹੀ ਨਹੀਂ ਲੱਗਦਾ ਗਾ ਜਿਵੇਂ ਨਕਲੀ ਦਾ ਗਾ ਜਾਂਦੇ ਜਿਵੇਂ ਅੱਜ ਕੱਲ੍ਹ ਦੇ ਹੋਰ ਨਵੇਂ ਸਿੰਗਰ ਲਾਉਂਦੇ ਹੈ ਨਾ ਉਹਨਾਂ ਦਾ ਪਤਾ ਲੱਗਦਾ ਦਬੀ ਤੁਰੇ ਆਉਂਦੇ ਢੋਲਕੀ ਛਾਣੇ ਤੇ ਮਤਲਬ ਇਹ ਤਾਂ ਨਾ ਜਦੋਂ ਸੁਣ ਰਹੇ ਸੀਗੇ ਉੱਥੇ ਬੈਠੇ ਐਂ ਨਹੀਂ ਸੀ ਲੱਗ ਰਿਹਾ ਵੀ ਇਹ ਲਾਈਵ ਬੰਦਾ ਗਾਈ ਜਾਂਦਾ ਕਿ ਇਹਦੇ ਮਤਲਬ ਸੀਡੀ ਚੱਲੀ ਜਾਂਦੀ ਹੈ ਪਿੱਛੇ ਜਾਂ ਇਹਦੇ ਗਾਣੇ ਚੱਲੀ ਜਾਂਦੇ ਹੈਗੇ ਸੋ ਆਪਾਂ ਨੂੰ ਬਹੁਤ ਵਧੀਆ ਲੱਗਿਆ ਇੰਜੋਏ ਕੀਤਾ ਵਿਆਹ ਬਹੁਤ ਵਧੀਆ ਸੀਗਾ ਬਾਕੀ ਸਤਿੰਦਰ ਨੂੰ ਬਹੁਤ ਬਹੁਤ ਮੁਬਾਰਕਾਂ ਵਿਆਹ ਦੀਆਂ ਤੇ ਹੁਣ ਚੱਲਦੇ ਹਾਂਗੇ ਬਾਕੀ ਰਾਜਪੂਆ ਘਰ ਆਉਣਾ ਵੇਖਦੇ ਹਾਂ ਉੱਥੇ ਖੜਨਾ ਜਾਂ ਨਹੀਂ ਖੜਨਾ ਜਾਂ ਖੜਨਾ ਹੋਇਆ ਤਾਂ 10 ਮਿੰਟ ਲਾ ਜਾਏ ਨਹੀਂ ਤਾਂ ਫੁਰ ਹੋ ਜਾਵਾਂਗੇ ਸਿੱਧੇ ਹਾਂ ਤੇ ਮਿਲਦੇ ਹਾਂ ਬਾਕੀ ਫਿਰ ਘਰੇ ਚੱਲ ਗਿਆ ਚੰਗਾ ਫਿਰ ਭੂਆ ਜੀ ਫੁੱਫੜ ਜੀ ਸਤਿ ਸ੍ਰੀ ਅਕਾਲ ਆ ਮੈਨੂੰ ਲੱਗਦਾ ਪ੍ਰੀਤੀ ਕੱਢੀ ਜਾਂਦੀ ਆ ਸਤਿ ਸ੍ਰੀ ਅਕਾਲ ਜੀ ਹੁਣ ਮਿਲਾਂਗੇ ਉਹੀ ਆ ਹੁਣ ਮਿਲਾਂਗੇ ਆਪਾਂ ਜੀ ਕਿਸੇ ਫੇਰ ਦਿਨ ਮਿਲਾਂਗੇ ਆਉਣਾ ਤਾਂ ਸੀਗਾ ਉਹ ਗਲਤ ਜਾ ਉੜੇ ਆਪਾਂ ਵੈਸੇ ਪਿੰਡਾਂ ਵਿੱਚ ਜਾਣਾ ਚਲੋ ਕੋਈ ਨਾ ਉੱਥੇ ਯੂ ਟਰਨ ਮਾਰ ਲਾਂਗੇ ਆਉਣਾ ਸੀਗਾ ਪਰ ਆਹ ਪਤੰਦਰਨੀ ਨੂੰ ਦੇਖਦੇ ਹੋਏ ਮਤਲਬ ਕਿ ਧੁੰਦ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਨਿਕਲ ਗਏ ਸਿੱਧਾ ਟਾਈਮ 5:22 ਹੋ ਗਏ ਫਿਰ ਐਵੇਂ ਹੈ ਨਾ ਘੰਟਾ ਤੋਂ ਵੀ ਲੱਗ ਜਾਂਦਾ ਫਿਰ ਜ਼ਿਆਦਾ ਧੁੰਦ ਨਾਲ ਨਿਕਲ ਜੇ ਆਪਾਂ ਜਾਣਾ ਹੀ ਪਿੰਡਾਂ ਵਿੱਚ ਥੋੜ੍ਹੇ ਸੁੰਨੇ ਜੇ ਰਾਹ ਗਏ ਸੋ ਤਾਂ ਕਰਕੇ ਫਿਰ ਹੁਣ ਚੱਲਦੇ ਹਾਂ ਘਰੇ ਥੱਕ ਜੇ ਗਏ ਯਾਰ ਹੁਣ ਨਾ ਬਾਹਲੀ ਨਹੀਂ ਜਿੱਦਾਂ ਥਕਾਵਟ ਜੀ ਮਹਿਸੂਸ ਹਾਂ ਸੁਸਤੀ ਜਿਹਾ ਲੱਗ ਮੈਂ ਤਾਂ ਗੱਡੀ ਚਲਾਉਂਦੇ ਨੀਂਦ ਜੀ ਆਈ ਜਾਂਦੀ ਹੈਗੀ ਆਪਾਂ ਘਰੇ ਪਹੁੰਚ ਗਏ ਤੇ ਇੱਧਰ ਅਜੇ ਡੋਲੀ ਹੁਣ ਤੁਰਨ ਲੱਗੀ ਹੈਗੀ ਪੈਲਸ ਦੇ ਵਿੱਚੋਂ ਸੋ ਵਿਆਹ ਦੇਖ ਆਏ ਹਾਂ ਵਧੀਆ ਰਿਹਾ ਘੈਂਟ ਰਿਹਾ ਇੰਜੋਏ ਕੀਤਾ ਸੋ ਬਾਈ ਨੂੰ ਇੱਕ ਵਾਰੀ ਫਿਰ ਬਹੁਤ ਬਹੁਤ ਮੁਬਾਰਕਾਂ ਸਤਿੰਦਰ ਨੂੰ ਤੇ ਅੱਜ ਦੇ ਵਲੌਗ ਦਾ ਫਿਰ ਇੱਥੇ ਕਰਨ ਲੱਗੇ ਹਾਂ ਦੇਖ ਕੇ ਦੱਸਿਓ ਦੇਖ ਤਾਂ ਵੈਸੇ ਤੁਸੀਂ ਲਿਆ ਹੀ ਹੋਣਾ ਤੇ ਦੱਸਿਓ ਕਿੱਦਾਂ ਲੱਗਿਆ ਅੱਜ ਦਾ ਵਲੌਗ ਸੋ ਜਿਹੜੇ ਜਿਹੜੇ ਚੈਨਲ ਤੇ ਨਵੇਂ ਜੁੜੇ ਕਰ ਲਿਓ ਸਬਸਕ੍ਰਾਈਬ ਸੋ ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਕਰਿਆ ਕਰੋ ਦੱਬ ਕੇ ਮਿਲਦੇ ਆ ਫਿਰ ਕੱਲ ਨੂੰ ਇੱਕ ਹੋਰ ਇਦਾਂ ਦੀ ਘੈਂਟ ਜੇ ਨਵੇਂ ਜੇ ਵਲੌਗ ਨਾਲ ਟਿਲ ਦਨ ਬਾਬਾ ਟੇਕ ਕੇਅਰ ਗੁੱਡ ਨਾਈਟ ਗੁੱਡ ਨਾਈਟ